السلام علیکم جی، الصلاۃ والسلام علیکم یا سیدی یا رسول اللہ وعلیکم صاحب کا یا سیدی یا حبیب اللہ۔ ویلکم ہو گیا جی پیجن کارنر چینل چ دوستو، خوش آمدید ہو گیا۔ مادی نے دینا بھاجی آنڈا، یہ ہے چڑیل، آ ہے جن، چڑیل اور جن، لاکھے چڑیل تو جن۔ میں تمہیں شوق کروں، یہ کبوتری وہ مادی آ جیڑی جیٹھ 2021 دے وچ لگاتار 5 باجیاں 6 بجے تو بعد اڑی سی۔ استاد رانا، میں نام نہیں لینا انہوں کا، ہے یہ انہوں نے منع کیا سا، کویتوں کبوتر لے آئے تھے انہوں کی مادی آ جی، جی میں خریدی سی، موڈیا لال رنگ لگے 14 کبوتر خریدے سی، تو یہ گولڈن کبوتر۔ مادی آئی آنڈیا تو اسی مادی چھڑ دیتی ہے بھاجی، اور دیکھو جی میں کہنا ڈفرنٹ بریڈ بنائی ہے جی، لاکھے گولڈن کبوتر، اور ان شاء اللہ بھاجی یہاں کا بچہ ان شاء اللہ، کیونکہ اس مادی کے میں اگے بھی بچے کڑھائے سکے، اور الحمد للہ اس مادی کے بچہ جدوں بھی اڑایا چیتر چ رات رہ کے بیٹھا، 25 نمبر جوڑے کی مادی ہے وہ۔ پھر میں کبوتر جہاں ویچ دیتا سا مادی میرے کو سکے، تو میں بڑی دیر کا کبوتر لبن دیا سیا، گولڈن کبوتر لاکھا سیم اسے بلڈ لینا مجھے ہوں لبیا، تو میں کہ دوستوں میں شیئر کرا، تو نالے آؤ دیکھو برانڈ میاں نظیر صاحب والے پیور برانڈ جناب، میاں نظیر صاحب والے نہیں ساکی بھائی والے پیور برانڈ جناب، اتنے پہ تمہیں میں شوق رہا وا، جہے دوستوں کی سمجھ جو آیا وہ کر بھی لاں گے جناب۔ کیوں کیوں عبد اللہ دی، وٹ آر یو سیئنگ، وٹ یو تھنک اباؤٹ دس پیجن؟ وٹ از واڑی چڑیل؟ اٹ از جن، نوٹ ا چڑیل، چڑیل اٹ از، بوتھ اٹ از ویری گڈ۔ لو بھائی جان، یہ گولڈن لاکھے کبوتر کا جن کا شوق کرو سر، اور ماشاء اللہ جی اس کبوتر کا بھی رزلٹ جہاں وا کسی تو لکیا چھپیا نہیں ہوئے گا ان شاء اللہ۔ یہ گولڈن کبوتروں کے مطلب کہ جڑے وائٹ گولڈ کبوتر ہیں نا، یہ انہوں جو کبوتر بنیا ہوا کبوتر ہے ماشاء اللہ، اور ان شاء اللہ میرے اللہ نے چاہتا کبوتر بھی دوستوں کو پسند آئے گا، اور جی میں نال مادی لا تھی برانڈ ہی بنیا جناب گولڈن۔ یہ سر اپنے میاں نظیر صاحب والے نہیں گئے جناب گولڈن، ہر بندے نے اپنے بنائے ساکی والے گولڈن کبوتر، چیک کرو ذرا۔ یہ 2024 چاہتا بچہ جیٹھ سے ڈھونا جناب، چیتر وساخ سے نہیں جیٹھ سے، ہاں جی چیتر وساخ سے، تو ایویں گواؤن والی گل آ جی، راتاں رہ کے گواج گئے، راتاں رہ کے گواج گئے۔ یہ دیکھو جیٹھ سے ڈاؤن لیا لاکھا گولڈن پیئر لایا جناب، یہ لایا بھی ہوں وا، پتا کیوں لایا وا، مادی نے ریسٹ دیتی سی اسی وجہ تو کہ چیتر چ بچے کڑھونے ہی نہیں گئے، پھر شہری اٹھتی بندہ ڈھونا، اس لیے اسی وہ کام ہی نہیں کیتا، ہوں لاتا وا جیٹھ تک ان شاء اللہ بچہ ہوئے گا، تمہیں شوق کراؤں گا جب جیٹھ کے 42-43 ٹمپریچر ہے، تو بند پڑتا بچہ تو ہونا کنے بجے تک اٹھتا، بڑے بڑے وڈے استادوں کے نیانے اج کل چیلنج کرنے لگ پے، میں کہا جدن پھر اسی چیلنج کرتا پھر انہوں چڑھتا گسا، ٹھیک ہے جی، نیانے نو اگے آپ کرتے ہوں، ہوں نیانے مورے کرتے ہیں، چیک کرو ذرا کبوتر ماشاء اللہ بدرنگا لاکھا، ان شاء اللہ چڑیل تو جن کا بچہ ہوئے گا نا جہاں وچوں نکلے، وہ اپنا برانڈ آپ ہوئے گا ان شاء اللہ، میرے لینا چیک کرو۔ وہ کبوتری جو ہے نا وہ رات کو نکل کے بیٹھتی تھی اندھیروں میں، ہاں جی اس مادی کی خصوصیت یہ سی انہیں نیرا ہونا تو نکلنا، اس لیے ان چڑیل کہتے سکے، کیونکہ رات میں چڑیل ہی نکل دیا ہوں نا، جن نہیں نکلتے، تو اس کبوتر کی خاصیت یہ ہے کہ نکلتے ہی رات میں ہوں سی جن وا، یہ ناروا مادی دیکھو لاکھا ماشاء اللہ، چوڑی چھاتی بند دم کبوتر مینٹیڈ، یہ کبوتر ان شاء اللہ نام پیدا کرنے والے کبوتر۔ یہ دیکھو جی چڑیل نے دینا آنڈا، یہ چڑیل کی بھی دیکھو لاکھی بھاف والی، یہ سر یہ آدت آ جی، جدو یہ ہاتھیں پھڑنا انہیں بہت گسا کر دیتا سا چڑھنا، جب میں لے کے آتی وہ میں دیتی اسی لیے بندے نہیں سی ادا کر دی، لیکن یہ بیماری نہیں گی، یہ مسئلہ وا یہ قدرتی طور پہ برا محسوس کرتی ہے، یہ وا جی چڑیل، ٹھیک ہے جی، تھی یہ مادی دے بڑی نرم جی پھڑی ہے، چکرو لاکھے بھاف مار، یہ کبوتری بھائی جان جیٹھ کے نیریا کی بیٹھی کبوتری ہے جی، جیٹھ چ ٹمپریچر یہ دیکھو چڑیل کے پار، یہ اس کبوتر نہ لگی ہے جی ماشاء اللہ، یہ دیکھو ماشاء اللہ ادھروں بھائی نے آنڈا دینا، دیکھو سجی پی ہے، یہ دیکھو 25 نمبر کڑی پی ہے، تو بھاجی ناخن دیکھو تو کڑے کڑے لمے، یہ چیک کرو ناخن، یہ کڑی پی ہے، یہ میری نہیں انہوں کی کڑی پی، تو یہ 25 نمبر جناب، تمہیں دسیا تھا بچہ رات ہی رہا جدو بھی اڑایا، ٹھیک ہے جی، یہ لو سر یہ میں چھڑتا چھڑتا، یہ چیک کرو جی، پہلے میں تمہیں توڑتے پھر دے دکھاوا، مادی نے آنڈا دینا، یہ وا جی چڑیل تو جن ماشاء اللہ، یہ دیکھو گولڈن، ٹھیک ہے جی، ہوں تمہیں میں اتلی آ کے شوق کروں، تمہیں مزہ آئے گا کبوتروں کا واقعی کبوتر، میں تمہیں شوق کرونا جی بھاجی پہلے اتوں کھلو کے، یہ دیکھو کبوتر اگلے دن میں لے کے آتا جی، جہے بندے کو کلے نر سے، ٹھیک ہے جی، مادیاں ہوں میں لے کے آدیاں جناب یہاں لا دے، صحیح ہے بھاجی، یہ چیک کرو، تو میں کہا ذرا دوستوں کو جوڑے دکھاوا، بڑیاں میٹاں تلے نا کبوتر لبے آ پیور برانڈ کے کبوتر ماشاء اللہ، چیک کرو کبوتر کے قد کاٹ، ٹھیک ہے بھاجی، کبوتر دیا کھلونیاں، یہ مادیاں ہوں لیا جناب جوڑے لاؤ لی، ٹھیک ہے جی بھاجی،
ਤੁਹਾਨੂੰ ਇਨਸ਼ਾਅੱਲਾ ਪੁੱਛਣਾ ਵਾ ਅਤੇ ਜਿਹੜੇ ਦੋਸਤ ਨੂੰ ਕੋਈ ਜੋੜਾ ਪਸੰਦ ਹੈ ਦੇ ਵੀ ਦੇਣਾ, ਉਮੀਦ ਕਰਦਾ ਕਿ ਮੈਂ ਦੇ ਦੇਵਾਂ। ਲੇਕਿਨ ਇਹ ਹੈਗੇ ਆ ਜੀ ਬੱਚੇ ਉਡਾਉਣ ਵਾਲੇ ਜੋੜੇ, ਜਿਹੜੇ ਮੁਹਤਾਜ ਨਹੀਂ ਹੈਗੇ ਮਾਦੀਆਂ ਦੇ। ਲੇਕਿਨ ਮੈਂ ਕਿਹਾ ਬ੍ਰੈਂਡ ਵਾਲੀਆਂ ਮਾਦੀਆਂ ਲੱਗਣ ਤਾਂ ਮਜ਼ਾ ਫੇਰ ਜਾਏ ਦੇਖੋ। ਲੇਕਿਨ ਹਜੇ ਮੈਨੂੰ ਇਹ ਨਹੀਂ ਨਾ ਪਤਾ ਕਿ ਮਾਦੀ ਕਿਹੜੀ ਹੈ ਤਾਂ ਨਰ ਕਿਹੜਾ ਵਾ, ਉਹ ਫਿਰ ਬਾਅਦ 'ਚ ਹੀ ਪਤਾ ਲੱਗਣਾ ਜਨਾਬ ਜਦੋਂ ਮੈਂ ਇਹਨਾਂ ਨੂੰ 4 ਦਿਨ ਇੱਥੇ ਇਕੱਠੇ ਛੱਡਿਆ। ਪਹਿਲੇ ਸ਼ੌਕ ਕਰ ਲਓ, ਇਹ ਤੁਹਾਨੂੰ ਹੁਣ ਅਗਲੇ ਕਬੂਤਰਾਂ ਦਾ ਸ਼ੌਕ ਕਰਾਉਂਦਾ, ਅੱਖਾਂ ਪਰਾਂ ਦਾ ਸ਼ੌਕ ਕਰਿਓ, ਫਿਰ ਤੁਹਾਨੂੰ ਇਨਸ਼ਾਅੱਲਾ ਅੰਦਾਜ਼ਾ ਹੋ ਜਾਏਗਾ ਜੀ। ਲਓ ਭਾਈ ਜਾਨ ਮਾਸ਼ਾਅੱਲਾ ਜੀ ਸ਼ੌਕ ਕਰੋ, ਹੁਣ ਤੁਹਾਨੂੰ ਪਹਿਲੇ ਵੱਡੇ ਕਬੂਤਰ ਦਾ ਸ਼ੌਕ ਕਰਾਉਣਾ ਜੀ, ਤੁਹਾਡੀ ਰੂਹ ਰਾਜ਼ੀ ਕਰਨ ਲਈ ਇਨਸ਼ਾਅੱਲਾ। ਪਰ ਰੂਹ ਰਾਜ਼ੀ ਹੋਏਗੀ ਕਰਨ ਲਈ ਨਹੀਂ, ਰੂਹ ਰਾਜ਼ੀ ਹੋਏਗੀ ਇਨਸ਼ਾਅੱਲਾ ਮੇਰੇ ਅੱਲਾ ਨੇ ਚਾਹਿਆ। ਇਹ ਕਬੂਤਰ ਦੇਖ ਕੇ ਤੁਹਾਡੀ ਰੂਹ ਰਾਜ਼ੀ ਹੋਣੀ ਹੋਣੀ ਹੈ। ਹਾਂਜੀ ਇਨਸ਼ਾਅੱਲਾ। ਇਹ ਬਿਸਮਿਲ੍ਲਾ ਜੀ ਪਹਿਲਾ ਹੀ ਕਬੂਤਰ ਲਓ ਭਾਈ ਜਾਨ ਕਬੂਤਰ ਦਾ ਸ਼ੌਕ ਕਰੋ ਸਰ, ਹੁਣ ਕਿਉਂ ਹੋਣਾ। ਮੀਆਂ ਨਜ਼ੀਰ ਸਾਹਿਬ ਵਾਲਾ ਕਬੂਤਰ ਆ ਜੀ, ਸਾਖੀ ਵਾਲੇ ਗੋਲਡਨ ਆ ਜੀ, ਦੇਖੋ ਉਹਦਾ ਬ੍ਰੈਂਡ ਨੂੰ ਬ੍ਰੈਂਡ ਨਾਲ ਲਾਈਏ ਤਾਂ ਬ੍ਰੈਂਡ ਬਣਦੇ ਆ, ਇਸ ਲਈ ਬ੍ਰੈਂਡ ਨੂੰ ਬ੍ਰੈਂਡ ਨਾਲ ਲਾਉਣ ਲਈ ਬ੍ਰੈਂਡ ਹੀ ਲਿਆਉਂਦੇ ਆ। ਠੀਕ ਆ ਭਾਜੀ, ਇਹ ਹੁਣ 15-15-20 ਹਜ਼ਾਰ ਦਾ ਪੱਠਾ ਪੱਠੇ ਦਿੰਦੇ ਲੋਕ, ਚੈੱਕ ਕਰ ਲਓ ਆ ਵੱਡਾ ਬ੍ਰੀਡਰ ਜੋੜਾ ਜੇ ਬੇਟੇ, ਨਾ ਕਲਰ ਨਹੀਂ ਖਰਾਬ ਕਰੋ, ਦੇਖ ਲਓ ਜੀ। ਠੀਕ ਆ ਜੀ, ਸ਼ੌਕ ਕਰੋ ਔਰ ਸਿੱਖੋ ਕਬੂਤਰਬਾਜ਼ੀ ਭਰਾ ਜੀ। ਇਹ ਕਬੂਤਰਾਂ ਦੇ ਵਜੂਦ ਹੋਣੇ ਚਾਹੀਦੇ ਬ੍ਰੀਡਰ ਕਬੂਤਰਾਂ ਦੇ, ਇਹ ਜਿਹੜੇ ਇਹ ਪੱਲੇ ਅਤੇ ਇਹ ਵਜੂਦ, ਇਹ ਦੇਖੋ। ਮੈਂ ਕਿਹਾ ਜੀ ਜਿੰਨਾ ਪਰ ਖੋਲੋ ਪਰ ਪੂਰਾ ਹੀ ਨਾ ਹੋਵੇ ਮਾਸ਼ਾਅੱਲਾ। ਇਹ ਦੇਖੋ, ਇਹ ਲਓ ਸਰ ਦੋ ਮਚਿਆ ਕਰੋ ਔਰ ਇਹ ਲਓ ਪੰਜੇ ਵੀ ਦੇਖ ਲਓ। ਇਹ ਲਓ ਭਾਈ ਸਾਖੀ ਭਾਈ ਕੇ ਇਨਸ਼ਾਅੱਲਾ ਨਹੀਂ ਵੀ ਉੜਦੇ ਤਾਂ ਉੜੇਂਗੇ ਸਰ। ਇਹ ਪਿਓਰ ਕਬੂਤਰ ਗੋਲਡਨ ਆ ਗਿਆ ਜੀ, ਇਹ ਮਾਦੀ ਆ ਗਈ ਪਿਓਰਿਟੀ ਦੇ ਵਿੱਚ ਹੀ ਮਾਸ਼ਾਅੱਲਾ ਮਾਦੀ। ਔਰ ਇਹ ਚੈੱਕ ਕਰੋ, ਦੋ ਮਾਦੀਆਂ ਤਾਂ ਕਨਫਰਮ ਹੋ ਗਈਆਂ ਨੇ, ਇੱਕ ਉਹ ਸਾਹਮਣੇ ਬੈਠੀ ਟੈਡੀ ਮਾਦੀ ਔਰ ਇੱਕ ਆਹ ਜਿਹੜੀ ਮਾਦੀ, ਇਹ ਜਿਹੜੇ ਇਹ ਚੈੱਕ ਕਰੋ ਜੀ, ਗੋਲਡਨ ਨਾ ਗੋਲਡਨ ਨੂੰ ਮਾਰੀ ਅਤੇ ਗੋਲਡਨ ਬੱਚੇ ਨਿਕਲੇ ਸਰ। ਇਹ ਚੈੱਕ ਕਰੋ ਜੀ, ਦੇਖੋ ਤਾਂ ਪਿਓਰਿਟੀ ਦੇ ਵਿੱਚ ਗੋਲਡਨ ਮਾਸ਼ਾਅੱਲਾ। ਅੱਲਾ ਨਜ਼ਰੇ ਬਾਥਰੂਮ ਚ ਚੈੱਕ ਕਰੋ, ਲੱਭ ਗਈ ਨਾ ਮਾਦੀ ਪਿਓਰਿਟੀ ਦੇ ਵਿੱਚ, ਜੋੜਾ ਬਣ ਗਿਆ ਜੀ ਪਿਓਰਿਟੀ ਦੇ ਵਿੱਚ। ਕਹਿੰਦੇ ਇੱਦਾਂ ਦੇ ਪਿਓਰਿਟੀ ਦੇ ਵਿੱਚ ਜੋੜੇ ਬੱਚੇ ਬਹੁਤ ਉਡਾਉਂਦੇ ਆ ਜੀ, ਔਰ ਇਨਸ਼ਾਅੱਲਾ ਜੀ ਉਡਾਉਣੇ ਕਿਉਂ ਨਹੀਂ, ਜਦੋਂ ਬਲੱਡ ਹੀ ਚੰਗਾ ਵਾ ਮਾਦੀ ਚੰਗੀ ਕਬੂਤਰ ਚੰਗਾ ਤਾਂ ਬੱਚੇ ਕਿਉਂ ਨਹੀਂ ਉਡਾਉਣੇ ਸਰ। ਇਹ ਚੈੱਕ ਕਰੋ ਜੀ, ਕਬੂਤਰ ਦੇ ਪਰ ਦੇਖੇ ਮਾਦੀ ਦੇ ਵੀ ਦੇਖ ਲਓ, ਕਿੱਥੇ ਤੱਕ ਪੱਲੇ ਖੋਲੇ, ਕਹੋ ਜੇ ਮਾਈ ਦੇ ਲਾਲ ਦੇ ਭੋਰਾ ਵੀ ਮਜਾਲ ਆ ਜੇ ਪਰ ਆਪਣਾ ਖੋਲੇ ਬੰਦ ਕਰੇ। ਇਹ ਚੈੱਕ ਕਰੋ ਜਿੱਥੇ ਤੱਕ ਪਰ ਲਿਆ ਗਏ, 120 ਬੜਾ ਰਿਜ਼ਲਟਡ ਕਬੂਤਰੀ ਜਨਾਬ। ਇਹ ਦੇਖੋ, ਠੀਕ ਹੈ ਜੀ, ਇਹ ਆ ਚੈੱਕ ਕਰੋ, ਹੈਲੋ ਜੀ ਮਾਦੀ ਦੇਖੋ ਮਾਸ਼ਾਅੱਲਾ, ਹੈਲੋ ਇਹ ਮਾਦੀ ਹੈ ਚਿੱਟੇ ਕੰਨਾਂ ਵਾਲੀ। ਠੀਕ ਹੈ ਜੀ, ਇਹ ਉਸ ਕਬੂਤਰ ਨਾਲ ਮੈਂ ਲਾਉਣੀ ਆ ਜੀ। ਹੁਣ ਅਗਲਾ ਕਬੂਤਰ ਆ ਗਿਆ ਛਾਪੇ ਵਾਲਾ ਜਾਲ ਦਾ, ਕਾਲੇ ਪੱਲਿਆਂ ਵਾਲਾ ਕਬੂਤਰ। ਮੇਰਾ ਦਿਲ ਇਹਦੇ ਨਾਲ ਮਾਦੀ ਵੀ ਕਾਲੇ ਪੱਲਿਆਂ ਵਾਲੀ ਲੱਗੇ, ਗੋਲਡਨ ਵੀ ਹੈਗੀ ਆ ਲੇਕਿਨ ਇਹਨਾਂ ਆਪਾਂ ਮਾਦੀ ਆ ਨਾ, ਜ਼ਰਾ ਲਾਵਾਂਗੇ ਕ੍ਰਾਸ ਦੇ ਵਿੱਚ। ਇਹ ਕਬੂਤਰ ਦਾ ਸ਼ੌਕ ਕਰੋ ਜਨਾਬ ਜ਼ਰਾ, ਹੈਲੋ ਦੇਖ ਲਓ ਦੋਸਤੋ, ਬ੍ਰੈਂਡ ਮੇਕਸ ਆ ਬ੍ਰੈਂਡ। ਆ ਲੋਕ ਤਾਂ ਭੱਜਦੇ ਭਾਅ ਜੀ, ਮੂੰਹ ਕਰ ਲਓ ਜੀ ਵੱਡੀਆਂ ਛੱਤਾਂ ਨੂੰ ਮੂੰਹ ਕਰ ਲਓ, ਰੰਗ ਰੂਪ ਦੇਖ ਲਓ, ਠੀਕ ਆ ਜੀ, ਲੇਕਿਨ ਉਹ ਚੀਜ਼ ਹੀ ਨਹੀਂ ਹੈਗੀ ਜਨਾਬ। ਇਹ ਉਹ ਲਓ ਜਿਹੜੇ ਆਪ ਉੜੇ ਆ ਤਾਂ ਗਾਂਹ ਜਿਹਨਾਂ ਦੇ ਬੱਚੇ ਉੜਦੇ ਆ, ਉਹ ਜੋੜੇ ਬਣਾਓ, ਦੋ ਬਣਾ ਲਓ, ਸੁਥਰੇ ਬਣਾ ਲਓ ਜਨਾਬ। ਇਹ ਦੇਖੋ, ਮੇਰਾ ਦਿਲ ਸੀ ਕਾਲੇ ਪੱਲਿਆਂ ਵਾਲਾ ਕਬੂਤਰ, ਕਾਲੇ ਪੱਲਿਆਂ ਵਾਲੀ ਮਾਦੀ ਲੱਗੇ, ਠੀਕ ਆ ਜੀ। ਇਹ ਚੈੱਕ ਕਰੋ, ਪੰਜੇ ਜਾਮਣੀ ਗਹਿਰੇ ਖੁਸ਼ਕ ਕਾਲੇ ਪੰਜੇ। ਫਿਰ ਮੈਂ ਇਹਦੇ ਲਈ ਸਿਲੈਕਟ ਕੀ ਕੀਤਾ ਜਨਾਬ, ਤੁਹਾਡੇ ਨਾਲ ਸ਼ੇਅਰ ਕਰਦਾ ਵਾਂ, ਕਿਉਂਕਿ ਤੁਸੀਂ ਕਬੂਤਰਬਾਜ਼ੀ ਸਿੱਖੋ ਵੀ, ਦੇਖੋ ਕੱਸਾਂ ਕਬੂਤਰਾਂ ਦੀਆਂ ਦੇਖੋ, ਹੈਲੋ ਦੇਖ ਲਓ। ਅਤੇ ਮੈਂ ਇਹਦੇ ਲਈ ਫਿਰ ਮਾਦੀ ਸਿਲੈਕਟ ਕੀਤੀ ਜਨਾਬ, ਇਹ ਦੇਖੋ ਮੇਰੇ ਕੋਲ ਦੋ ਸਰਾਂ ਮਾਦੀ ਆਈ, ਲੇਕਿਨ ਤੁਹਾਡੇ ਭਰਾ ਨੇ ਫਿਰ ਨਾ ਮਾਦੀ ਵੀ ਆਹੀ ਸਿਲੈਕਟ ਕੀਤੀ ਸਰ, ਲੰਮੇ ਮੋਹਰੇ ਵਾਲੀ ਗੁਲਾਬੀ ਡੋਰੇ ਵਾਲੀ, ਤਾਂ ਕਿ ਬੱਚੇ ਅਸੀਂ ਜੇਰ ਚੜਾਉਣੇ ਜਨਾਬ ਗਰਮੀ ਦੇ ਵਿੱਚ। ਇਹ ਦੇਖੋ ਪਿਆਜ਼ੀ ਡੋਰੇ ਵਾਲੀ ਮਾਦੀ ਸਰ, ਰੂਹ ਰਾਜ਼ੀ ਕਰਨ ਵਾਲੇ ਜੋੜੇ ਜੀ, ਰੂਹ ਰਾਜ਼ੀ ਕਰਨੇ ਆ। ਚਮਕ ਦੇਖੋ ਮਾਸ਼ਾਅੱਲਾ, ਡੇਲੇ ਦਾ ਨੂਰ ਦੇਖ ਲਓ, ਪਿਆਜ਼ੀ ਦੇਖ ਲਓ, ਡੋਰਾ ਦੇਖ ਲਓ, ਚਮਕ ਦੇਖੋ, ਇਹੀ ਉਸਤਾਦਾਂ ਕੋ ਹੋਣਾ। ਔਰ ਵਜੂਦ ਕਬੂਤਰਾਂ ਦੇ ਦੇਖੋ ਮਾਸ਼ਾਅੱਲਾ ਕਿਹੜੇ ਕਿਹੜੇ ਆ, ਇਹੀ ਵਜੂਦ ਆ ਜੀ, ਇਹੀ ਬੱਚਿਆਂ ਦੇਖੋ ਕਾਲੇ ਪੱਲਿਆਂ ਵਾਲੀ ਬਰੀਕ ਤੀਲੀਆਂ ਵਾਲੀ ਪਾਰਾ, ਪਰਸੋਂ ਦੀ ਗੱਲ ਆਉਂਦੇ ਸੀਗੀ ਬਰੀਕ ਤੀਲੀਆਂ ਵਾਲੇ ਪਰਾਂ ਵਾਲੀ ਮਾਦੀਆਂ, ਠੀਕ ਹੈ ਜੀ। ਇਹ ਦੇਖ ਲਓ, ਕੋਈ ਕਮੀ ਹੈ ਜੀ ਪਰਾਂ 'ਚ, ਜੋੜ ਮਾਦੀ 'ਚ, ਇਹ ਪੰਜਿਆਂ 'ਚ ਕਿਸੇ ਕਿਸਮ ਦੀ ਕੋਈ ਕਮੀ ਹੋਵੇ ਤਾਂ ਦੱਸੋ ਮੈਨੂੰ ਜਨਾਬ, ਵੀ ਇਹਦੇ 'ਚ ਇਹ ਕਮੀ ਆ ਜੀ, ਠੀਕ ਹੈ ਜੀ। ਉੱਤੇ ਜੇ ਮੜ ਕੇ ਕਬੂਤਰ, ਹੁਣ ਇਹ ਮਾਦੀ 'ਚ ਕੀ ਇੱਕ ਦਿਖਾਈ, ਇੱਕ ਤੁਹਾਨੂੰ ਮੈਂ ਉਹ ਦਿਖਾਈ ਹੈ ਗੋਲਡਨ ਮਾਦੀ, ਹੁਣ ਇਹ ਵੀ ਮਾਦੀ ਦੀ ਆਪਸ਼ਨ, ਠੀਕ ਹੈ ਜੀ। ਅਗਰ ਇਸ ਮਾਦੀ ਨੂੰ ਮੈਂ ਲੱਗਦਾ ਇੱਕ ਲੱਖ ਕਬੂਤਰ ਦੇ ਨਾਲ
ਇਸ ਮਾਦੀ ਨੂੰ ਲਾ ਦੇਵਾਂ ਲਾਖੇ ਕਬੂਤਰ ਦੇ ਨਾਲ ਤਾਂ ਭਾਅ ਜੀ ਰਿਜ਼ਲਟ ਕਿੱਥੇ ਗਿਆ ਜੀ? ਰਿਜ਼ਲਟ ਸ਼ਾਮਾਂ ਪਾਉਣ ਵਾਲਾ ਬਣਿਆ ਕਿ ਨਹੀਂ ਬਣਿਆ? ਇਹ ਦੇਖੋ ਇਹ ਮਾਦੀ ਹੋਵੇ, ਠੀਕ ਹੈ ਭਾਅ ਜੀ, ਇਹ ਗੋਲਡਨ ਮਾਦੀ, ਬੱਚਾ ਇੱਕ ਜ਼ਮੀਨ 'ਤੇ ਪਾਰ ਹੋਵੇ, ਬੱਚੇ ਦਾ ਇੱਕ ਉੱਤੇ ਸਮਾਨ, ਦੇਖੋ ਤੇਜ਼ ਪਰਾਂ ਦੀ ਮਾਦੀ, ਦੇਖੋ ਪਰਿਆਂ ਦੀ, ਇਹ ਲਓ ਭਾਅ ਜੀ, ਠੀਕ ਹੈ ਜੀ, ਇਹ ਮਾਦੀ ਹੋਵੇ ਅਤੇ ਸਾਹਮਣੇ ਬੈਠਾ ਨਰ ਹੋਵੇ, ਇਹ ਜਿਹੜਾ ਆਹ ਜਿਹੜਾ ਮਰਜ਼ੀ ਦਾ ਮੈਂ ਅਗਲੇ ਦਿਨ ਸ਼ੌਕ ਕਰਾਇਆ ਸੀਗਾ, ਇੱਕ ਦੋਸਤ ਨੇ ਪਸੰਦ ਕੀਤਾ ਵਾ ਜੀ, ਬਾਅਦ 'ਚ ਉਹਨਾਂ ਨੇ ਮੈਨੂੰ ਦੱਸਿਆ ਨਹੀਂ, ਇਹ ਉਹਨਾਂ ਲਈ ਕਬੂਤਰ ਰੱਖਿਆ ਵਾ, ਜੇ ਉਹਨਾਂ ਨੇ ਰਾਬਤਾ ਕੀਤਾ ਦੇ ਦਿਆਂਗੇ, ਨਹੀਂ ਤਾਂ ਫਿਰ ਹੋਰ ਆਪਣੇ ਕੋਲ ਵੀਰ ਭਰਾ ਬਹੁਤ ਆ ਜੀ ਮਾਸ਼ਾਅੱਲਾ, ਕਿਉਂਕਿ ਲਾਖਾ ਰੰਗ ਜਿਹੜਾ ਵਾ ਇਹ ਤਾਂ ਆਪਣੇ ਮੋਸਟ ਫੇਵਰੇਟ ਰੰਗਾਂ 'ਚੋਂ ਰੰਗ ਆ, ਦੇਖੋ ਰਿੰਗ ਮਾਸ਼ਾਅੱਲਾ ਕਬੂਤਰ ਦੇ, ਠੀਕ ਹੈ ਭਾਅ ਜੀ, ਔਰ ਇਹ ਚੈੱਕ ਕਰੋ ਜ਼ਰਾ, ਇਹ ਦੇਖੋ ਪੱਲੇ, ਇਸ ਮਾਦੀ ਦੇ ਨਾਲ ਇਸ ਕਬੂਤਰ ਨੇ ਕੀ ਅੰਨੀ ਪਾਉਣੀ ਜਨਾਬ, ਦੱਸੋ ਮੈਨੂੰ, ਇਸ ਤੋਂ ਚੰਗੇ ਕਬੂਤਰ ਜੇ ਹੁੰਦੇ ਆ ਤਾਂ ਫਿਰ ਦੱਸੋ ਵੀ ਸਾਖੀ ਬਾਈ, ਇਸ ਤੋਂ ਚੰਗੇ ਆਹ ਕਬੂਤਰ ਹੁੰਦੇ ਆ ਇੱਦਾਂ ਦੇ ਲਿਆ, ਤਾਂ ਫਿਰ ਮੈਂ ਉੱਦਾਂ ਦੇ ਲਿਆਉਣੇ ਸ਼ੁਰੂ ਕਰਾਂ ਜਨਾਬ ਕਬੂਤਰ, ਠੀਕ ਹੈ ਨਾ, ਅਤੇ ਆ ਜਾ ਕਰੋ ਚਿਮਕਾ ਦੇਖੋ ਭਾਅ ਜੀ, ਇਹ ਲੋਕ ਲੱਭਣ ਜਾਂਦੇ ਆ ਜੀ, ਇਹ ਲੱਭਣ ਜਾਂਦੇ ਪਤਾ ਨਹੀਂ ਕਿੱਥੋਂ ਕਿੱਥੋਂ ਜੀ, ਫਲਾਨੇ ਉਸਤਾਦ ਦੀ ਛੱਤ 'ਤੇ ਲੱਭਣ ਜਾਓ ਜੀ, ਫਲਾਨੇ ਉਸਤਾਦ ਦੀ ਛੱਤ 'ਤੇ ਲੱਭਣ ਜਾਓ ਜੀ, ਚੈੱਕ ਕਰੋ ਜ਼ਰਾ, ਔਰ ਸਾਖੀ ਕੋ ਦੇਖ ਲਓ ਕਿੱਦਾਂ ਤੁਰੇ ਫਿਰਦੇ ਮਾਸ਼ਾਅੱਲਾ, ਕੋਈ ਪੁੱਛਣ ਦੱਸਣ ਵਾਲੇ ਕੋਈ ਨਹੀਂ, ਠੀਕ ਹੈ ਜੀ ਭਾਅ ਜੀ, ਇਹ ਜੀ ਚੜੇਲ ਔਰ ਜਿੰਨ, ਔਰ ਇਹ ਦੇਖੋ ਮਾਸ਼ਾਅੱਲਾ ਪੱਲੇ, ਠੀਕ ਹੈ ਜੀ, ਇਹ ਲਓ ਜੀ ਭਾਅ ਜੀ, ਲਓ ਜੀ ਇੱਥੇ ਖਲੋ ਗਏ ਹੁਣ ਥੱਲੇ ਲਿੱਥੇ, ਇਹ ਲਓ ਭਾਈ ਜਾਨ ਚੈੱਕ ਕਰੋ ਜ਼ਰਾ, ਚੜੇਲ ਜਿੰਨ ਤੋਂ ਬਾਅਦ ਜਨਾਬ ਸ਼ਹਿਜ਼ਾਦੇ ਕਬੂਤਰਾਂ ਦਾ ਸ਼ੌਕ ਮਾਸ਼ਾਅੱਲਾ, ਦੇਖੋ ਕਬੂਤਰਾਂ ਦੀਆਂ ਕੱਸਾਂ, ਮਾਦੀਆਂ ਦੀਆਂ ਕੱਸਾਂ, ਇਹ ਲਓ ਜੀ ਦੇਖੋ ਜੀ, ਠੀਕ ਹੈ ਜੀ, ਇਹ ਦੇਖੋ ਮਾਦੀ ਮਾਸ਼ਾਅੱਲਾ, ਇਹ ਮਾਦੀ ਵੀ ਬੜੀ ਪਸੰਦ ਆਈ ਮੈਨੂੰ, ਉਹ ਜਿਹੜੀ ਮਾਦੀ ਹੈ ਸਭ ਤੋਂ ਅੱਛੀ ਮਾਦੀ ਉਹ ਵੀ ਲੱਗੀ ਕਾਲੇ ਪੱਲਿਆਂ ਲਈ, ਕਾਲੇ ਪੱਲਿਆਂ ਵਾਲੇ ਕਬੂਤਰ ਲਈ ਕਾਲੇ ਪੱਲਿਆਂ ਲਈ, ਔਰ ਇਹ ਉਹ ਜਿਹੜੀ ਗੋਲਡਨ ਮਾਦੀ, ਇਸ ਗੋਲਡਨ ਕਬੂਤਰ ਲਈ ਦੋ ਹੋ ਗਿਆ ਜੀ, ਲਾਖੇ ਕਬੂਤਰ ਲਈ ਜਨਾਬ ਇਹ ਮਾਦੀ, ਠੀਕ ਹੈ ਜੀ, ਇਹ ਮਾਦੀ, ਇਹ ਜਾਂ ਆਹ ਜਿਹੜੀ ਵਿੱਚ ਖੜੀ ਆ, ਇਹ ਤਿੰਨ ਮਾਦੀਆਂ, ਠੀਕ ਹੈ ਭਾਅ ਜੀ, ਦੁਆਵਾਂ ਜੀ, ਯਾਦ ਰੱਖਿਓ ਪਿਜਨ ਕਾਰਨ ਚੈਨਲ ਸਬਸਕ੍ਰਾਈਬ ਕਰਿਓ, ਅੱਲਾ ਹਾਫਿਜ਼।